सत श्री अकाल दोस्तों, की हाल चाल जी? वधिया सारे दोस्तों, एक होर वीडियो दे विच स्वागत है। मैं हाँ सेबू दे मकटैन एयरपोर्ट दे विच फिलीपींस, और मैं दोस्तों है मेरा जिहड़ा फिलीपींस दा आखिरी जिहड़ा वीडियो हैगा, क्योंकि मैं जा रहा हाँ सेबू टू वापस इंडिया, फिलीपींस टू वापस इंडिया, और सेबू टू सिंगापुर, सिंगापुर मेरा लेओवर हैगा दोस्तों, और लेओवर तो बाद मेरी सिंगापुर टू इंडिया दिल्ली की फ्लाइट हैगी दोस्तों। हुणे मैं जस्ट अंदर वड़िया सी और मैं अपने बोर्डिंग पास लै ले, कुछ भी नहीं पूछा, सिर्फ मेरा पासपोर्ट और टिकटा चेक कीतिया ने दोस्तों, और उस तो बाद मैंने बोर्डिंग पास देते ने, बैगेज जिहड़ा हैगा वो मैं जमा कराता, कुछ नहीं पूछा, मतलब आंधी वारी भी मैनू कुछ नहीं पूछा गया। जदों मैं सेबू ते उतरिया सीगा उदों भी मैनू कुछ नहीं पूछा, और ईजीली मेरा जिहड़ा इमीग्रेशन भी हो गया सीगा। मैं 5-7 मिनट दे विच बाहर आ गया सी, बैगेज लिता और असी बाहर आ गए सी। हुण भी मैं जदों सेबू एंटर किया है खाली पिया सी स्कूट का, जिहड़ा जिते बोर्डिंग पास देंदे ने, मैं जस उत्थे गया और थोड़ी देर दे विच ही दोस्तों मैं अपना जिहड़ा है वो बोर्डिंग पास लिया और आ गया। हुण मैं इमीग्रेशन करानी हैगी है, सो इमीग्रेशन करा लैना। लो जी, अपना तो इमीग्रेशन भी हो गया, उत्थे भी कुछ नहीं पूछा, और उस तो बाद सिक्योरिटी भी चेक करा ली, वो भी उत्थे भी कुछ नहीं पूछा। हुण इन्हां दा मैं तुहानू सेबू दा ड्यूटी फ्री दिखाना दोस्तों, सेबू दा ड्यूटी फ्री फिलीपींस दा, परमात्मा की दया नाल सब कुछ बड़े आराम नाल और बड़ा पीसफुल हो जाता है दोस्तों। बहुत अच्छा एयरपोर्ट है, डोमेस्टिक एयरपोर्ट मैंने जोड़ा जो असी बोराका गए थे दोस्तों उदों जोड़ा इन्ना व्डा नज़र नहीं आया, बट सेबू का इंटरनेशनल एयरपोर्ट काफ़ी व्डा है। ड्यूटी फ्री ही तुसी देख रहे हो कि काफ़ी जी वी हैगी है ड्यूटी फ्री, तो देख सकते हो काफ़ी व्डा है, काफ़ी व्डा लॉन्च है। मैं तुहानू एक बार पहले दिखा देना है, और काफ़ी व्डा एयरपोर्ट है क्योंकि मैं लॉन्च आना है, इस करके मैं तुहानू पहले एयरपोर्ट दिखा देना है। हेलो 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 हेलो, हाउ आर यू ब्रो? इट्स ओके सर। हाय हाय, ए बंदा जदों मैं एंटर कीता, ए जदों बंदा मैं एंटर कीता सी ना उत्थे सेबू दे विच जदों मैं अराइवल होया हैगा उदों ए मैनूं मिलिया सीगा, और इन्ने मेरा जिहड़ा ना दिन बनाया सीगा भाई। थैंक यू ब्रो, थैंक यू, सलामत। हाउ आर यू? आई एम फाइन सर, हाउ अबाउट यू? आ वेरी गुड, वेरी गुड। हाउ आर यू स्टेइंग सेबू? सेबू बोराका मनीला बोहाल बोहाल या चॉकलेट हिल से यू वेंट द चॉकलेट हिल चॉकलेट हिल स्मॉलेस्ट मंकी इन द टाइशियर टाइशियर सो मेनी थिंग्स अगेन सी यू प्लेजर प्लेजर अजी भाई जी है मुंडा जिहड़ा सी ना ए जदों सी अराइवल कीते आ ना ते ए सानू उत्थे मिलिया सीगा ते हुण इत्थे इहदा काम ही मैनूं लगदा खाली जिहड़ा ओ इनक्वायरी वगैरह का है। सो बड़ा अच्छा लगा दोबारा इन मिल के, इन्हें दूरों ही पछाण लिया, गलबात आती है पग की, दूरों लोग पछाण लेंगे ने। सो जी काफ़ी व्डा है, देखो इधर भी आ गया, और उधर जो गेट्स वगैरह शुरू हो जाते हैं, हाँ मेरा गेट हैगा 16, बट मैं लभ रहा हाँ प्रीमियम लॉन्च, प्रीमियम प्लाजा लॉन्च एक्चुअली, ठीक है जी, तुहानू लॉन्च लैके चलने हैं। Brother, where is the premium plaza lounge? That lift, sir, one floor down. This one? Press L1, that's right. Thank you. Thank you again. Lo ji, bande ne dasta sanu. Eh dekho ji, premium plaza, jithe sada purity pass chalna hai gaya dosto. Hun tuhanu dikhawange purity pass chala, matlab ki chala ke dikhana to chalna hi hai. Elevator. So apan innu mariye thalle. ये सारे जड़े ने दोस्तों, मतलब कि कह सकते कि जेडे एयरलाइनस वगैरह है ने और जेडे पास है ने, देखो प्योरिटी पास इतने नज़र आए, और यह पासिस जड़े ने और यह जी है ने चलते है, ठीक है जी। हम
ਆਪਾਂ ਥੱਲੇ ਚੱਲ ਗਏ ਉਹਨੇ ਮੈਨੂੰ ਦੂਰੋਂ ਹੀ ਪਛਾਣ ਲਿਆ ਦੂਰੋਂ ਹੀ ਦੇਖ ਕੇ ਬੁਲਾ ਲਿਆ ਮੈਨੂੰ ਤੇ ਵਧੀਆ ਲੱਗਾ ਮੈਨੂੰ ਉਹਨੇ ਬੁਲਾ ਲਿਆ ਪਛਾਣ ਲਿਆ ਸੀਗਾ ਪ੍ਰੀਮੀਅਮ ਲੌਂਚ ਏਰੀਆ ਸੋ ਆਪਾਂ ਇੱਥੇ ਆ ਗਏ ਪੀਓਟੀ ਪਾਸ ਇਜ਼ ਵਰਕਿੰਗ ਓਕੇ ਬੋਰਡਿੰਗ ਪਾਸ ਵੀ ਮੰਗ ਲੈਂਦੇ ਨੇ ਅਤੇ ਆਪਾਂ ਇਹਨਾਂ ਨੂੰ ਬੋਰਡਿੰਗ ਪਾਸ ਦਿਖਾ ਦਿੰਦੇ ਹਾਂ ਬੈਚ ਫਰੋਮ ਨੈਕਸਟ ਸੋ ਜੀ ਹੁਣ ਆਪਾਂ ਚੱਲਾਂਗੇ ਅੰਦਰ 2 ਮਿੰਟ ਦੇ ਵਿੱਚ ਠੀਕ ਹੈ ਜੀ ਪਹਿਲੇ ਆਪਣਾ ਸਮਾਨ ਸਮੂਨ ਜਿਹਾ ਸੈੱਟ ਕਰ ਲਈਏ ਬਸ ਰੱਖਿਆ ਦੂਜੇ 'ਚ ਪਾਇਆ ਜੋ ਜ਼ਰੂਰੀ ਚੀਜ਼ਾਂ ਨੇ ਨਾ ਉਹ ਸਭ ਤੋਂ ਪਹਿਲਾਂ ਸੰਭਾਲ ਲੈਣੀਆਂ ਚਾਹੀਦੀਆਂ ਨੇ ਭਾਵੇਂ ਤੁਸੀਂ ਜੋ ਮਰਜ਼ੀ ਕੰਮ ਕਰ ਰਹੇ ਹੋ ਸਾਰੇ ਕੰਮ ਜਿਹੜੇ ਨੇ ਤੁਹਾਨੂੰ ਕਰਨੇ ਜ਼ਰੂਰੀ ਨੇ ਬਟ ਬੜੇ ਧਿਆਨ ਨਾਲ ਹਰ ਚੀਜ਼ ਤੁਹਾਨੂੰ ਸੰਭਾਲਣੀ ਪੈਂਦੀ ਹੈਗੀ ਸੋ ਜੀ ਚੱਲ ਰਹੇ ਐਂਟਰ ਕਰ ਰਹੇ ਥੈਂਕ ਯੂ ਮੈਮ ਐਂਟਰ ਕਰ ਰਹੇ ਹਾਂ ਪ੍ਰੀਮੀਅਮ ਲੌਂਚ ਦੇ ਵਿੱਚ ਦੇਖਦੇ ਹਾਂ ਕਿੱਥੇ ਹੈਗੇ ਨੇ ਸਭ ਕੁਛ ਮਿਲਦਾ ਜੀ ਲੌਂਚ ਵੇਖ ਲਓ ਸਰ ਜੀ ਰੋਟੀ ਪਾਣੀ ਖਾ ਲਿਆ ਲੌਂਚ ਦੇ ਵਿੱਚ ਪੀਓਟੀ ਪਾਸ ਯੂਜ਼ ਕੀਤਾ ਟਾਈਮ ਸਪੈਂਡ ਕੀਤਾ 2 ਘੰਟੇ ਅਸੀਂ ਉੱਥੇ ਬੈਠੇ ਰਹੇ ਫੋਨ ਚਾਰਜਿੰਗ ਕੀਤੀ ਮਤਲਬ ਸਾਰਾ ਕੁਛ ਕਰਕੇ 15 ਮਿੰਟ 1:15 ਹੋ ਗਏ ਨੇ ਔਰ ਹੁਣ ਅਸੀਂ ਜਾ ਰਹੇ ਹਾਂ ਬੋਰਡਿੰਗ ਕਰਨ ਵਾਸਤੇ ਸਾਡਾ ਗੇਟ ਨੰਬਰ ਹੈ 16 ਔਰ ਬੋਰਡਿੰਗ ਸਟਾਰਟ ਹੋ ਚੁੱਕੀ ਹੈ ਬੋਰਡਿੰਗ ਸਟਾਰਟ ਹੋ ਚੁੱਕੀ ਹੈ ਅਸੀਂ ਹੁਣ ਫਲਾਈ ਕਰਾਂਗੇ ਸਿੰਗਾਪੁਰ ਵਾਸਤੇ ਠੀਕ ਹੈ ਜੀ ਫਿਰ ਸਿੰਗਾਪੁਰ ਜਾ ਕੇ ਤੁਹਾਨੂੰ ਮਿਲਦੇ ਹਾਂ ਲਓ ਜੀ ਬੋਰਡਿੰਗ ਪਾਸ ਚੈੱਕ ਸਭ ਕੁਝ ਚੈੱਕ ਚਲੋ ਜੀ ਹਾਂਜੀ ਦੋਸਤੋ ਅਸੀਂ ਸਵੇਰੇ ਸੁਖਤੇ ਜਿਹੜਾ ਹੈਗਾ ਕਰੀਬਨ 5:15 ਇਹਨੇ ਸਾਨੂੰ ਸਿੰਗਾਪੁਰ ਏਅਰਪੋਰਟ 'ਤੇ ਉਤਾਰਤਾ ਸੀ ਦੋਸਤੋ ਉਸ ਤੋਂ ਬਾਅਦ ਨੀਂਦ ਬੜੀ ਆ ਰਹੀ ਸੀ ਅਸੀਂ 1.5 ਘੰਟਾ ਸੌ ਗਏ ਸਿੰਗਾਪੁਰ ਏਅਰਪੋਰਟ 'ਤੇ ਹੀ ਹੁਣ ਟਾਈਮ ਹੋਇਆ ਕੁਝ 7:30 ਦਾ ਔਰ ਸਾਡੇ ਕੋਲ ਪੂਰੇ 12 ਘੰਟੇ ਹੈਗੇ ਨੇ 14 ਘੰਟੇ ਹੈਗੇ ਨੇ ਹੋਰ ਅਤੇ ਦੇਖਦੇ ਹਾਂ ਕੀ ਕਰਨਾ ਹੈਗਾ ਅਤੇ ਫਿਲਹਾਲ ਅਸੀਂ ਹੈਗੇ ਹਾਂ ਸਿੰਗਾਪੁਰ ਏਅਰਪੋਰਟ 'ਤੇ ਔਰ ਇਹ ਹੈਗਾ ਸਰ ਜਿੱਥੇ ਆਪਾਂ ਪਿਛਲੀ ਵਾਰ ਰੁਕੇ ਸੀ ਸੈਕਸ ਪ੍ਰੀਮੀਅਮ ਲੌਂਚ ਉੱਥੇ ਹੀ ਖੜ੍ਹੇ ਹੋਏ ਹਾਂ ਔਰ ਤੁਹਾਨੂੰ ਮੈਂ ਦਿਖਾ ਰਿਹਾ ਕਿ ਤੁਹਾਨੂੰ ਮੈਂ ਦਿਖਾਉਣਾ ਜਿਹੜਾ 15 ਲੌਂਚ ਹੋਇਆ ਨਾ ਸਰ ਉਹ ਸਿੰਗਾਪੁਰ ਕਿੰਨੇ ਦਾ ਹੈਗਾ ਰਿਹਾ 15 ਮੈਕਸ ਇੱਥੇ ਪੈ ਰਿਹਾ 1,30,000 ਰੁਪਏ ਦਾ 1,30,000 ਰੁਪਏ ਹੈ ਹੈਂ ਬਹੁਤ ਸਸਤਾ ਮਤਲਬ US ਵਾਲੇ ਪ੍ਰਾਈਸ ਸੇ ਬਸ ਥੋੜਾ ਸਾ ਮਹਿੰਗਾ ਹੈ ਇਹ ਮੈਕਸ ਹੈਗਾ ਇਹ ਮਿਲ ਰਿਹਾ 1,30,000 ਦਾ ਇਹ ਪ੍ਰਾਈਸ ਹੈਗੀ ਨਾ ਇਹਨਾਂ ਦੀ 512 GB ਇਹ ਮੈਕਸ ਹੈ 512 GB 2147 ਦਾ ਹੈਗਾ ਸਿੰਗਾਪੁਰ ਡਾਲਰ ਦੇ ਵਿੱਚ ਇਹ ਵੀ ਮੈਕਸ ਹੈ ਇਹ ਪ੍ਰੋ ਹੈਗਾ ਸਾਰੇ ਰੇਟ ਲੱਗੇ ਹੋਏ ਨੇ ਬਸ ਹਾਂਜੀ ਹੁਣ ਦੁਕਾਨਾਂ ਘੁੰਮਣੀਆਂ ਆਪਾਂ ਨੇ ਚੈੱਕ ਕਰਨਾ ਕਿ ਕਿੱਥੇ ਕਿੱਥੇ ਮਿਲਦਾ ਪਿਆ ਹੈ ਠੀਕ ਹੈ ਜੀ
ਸੋ ਥੋੜ੍ਹੀ ਦੇਰ ਸੈੱਟ ਲਾਉਣ ਦੇ ਵਿੱਚ ਜਾਵਾਂਗੇ ਦੋਸਤੋ। ਇਹ ਹੈ ਸੈੱਟ ਪ੍ਰੀਮੀਅਮ ਲਾਂਚ ਸਿੰਗਾਪੁਰ ਦਾ, ਇਹ ਇਹਦਾ ਰਿਸੈਪਸ਼ਨ ਹੈਗਾ ਤੁਹਾਡੇ ਕੋਲ ਜਿਹੜਾ, ਜੇਕਰ ਤੁਸੀਂ ਇਹਨੂੰ ਅਵੇਲ ਕਰਨਾ ਤੁਹਾਡੇ ਕੋਲ ਪਿਓਰਟੀ ਪਾਸ ਹੋਣਾ ਬਹੁਤ ਜ਼ਰੂਰੀ ਹੈ ਦੋਸਤੋ। ਇਹ ਸਾਰੀ ਸਿਟਿੰਗ ਹੈਗੀ ਹੈ ਇੱਥੇ, ਠੀਕ ਹੈ ਜੀ। ਇੱਧਰ ਰਾਈਟ ਸਾਈਡ 'ਤੇ ਦੇਖੋ, ਇੱਧਰ ਫੂਡ ਹੁੰਦਾ ਹੈਗਾ, ਇੱਥੇ ਮਸਾਜ ਵਾਸਤੇ ਇਹਨਾਂ ਨੇ ਮਸ਼ੀਨਾਂ ਵੀ ਲਗਾਈਆਂ ਹੋਈਆਂ ਨੇ। ਮੈਂ ਸਵੇਰ ਦਾ ਇੱਥੇ ਹੀ ਹੈਗਾ, ਮੈਂ ਕਿਤੇ ਗਿਆ ਨਹੀਂ ਬਾਹਰ। ਇੱਥੇ ਮੈਂ 3-4 ਵਾਰੀ ਜਿਹੜੀ ਹੈ ਉਹ ਮਸਾਜ ਵੀ ਕਰਾ ਲਈ ਆਪਣੀ। ਅਤੇ ਇਹ ਦੇਖੋ ਲੀਕਰ, ਖਾਣਾ ਪੀਣਾ ਸਾਰਾ ਕੁਛ ਜਿਹੜਾ ਉਹ ਫ੍ਰੀ ਹੈਗਾ ਇੱਕ ਤਰ੍ਹਾਂ ਦਾ। ਇੱਧਰ ਸਿਟਿੰਗ ਹੈਗੀ ਦੋਸਤੋ, ਔਰ ਇੱਧਰ ਵੀ ਸਿਟਿੰਗ ਹੈਗੀ ਹੈ, ਇਹ ਸਾਰੀ ਸਿਟਿੰਗ ਹੈ। ਜਿੱਥੇ ਮਰਜ਼ੀ ਬੈਠੋ ਤੁਸੀਂ, ਜੋ ਮਰਜ਼ੀ ਖਾਓ, ਜਿਵੇਂ ਮਰਜ਼ੀ ਖਾਓ, ਠੀਕ ਹੈ ਜੀ। ਔਰ ਮੈਂ ਇੱਥੇ ਕੋਰਨਰ ਦੇ ਵਿੱਚ ਬੈਠਾ ਹੋਇਆ ਸੀਗਾ, ਅਤੇ ਦੋਸਤੋ ਮੈਂ ਇੱਥੇ ਬੈਠਾ ਸੀ ਸਵੇਰ ਦਾ, ਮੈਂ ਕਿਤੇ ਗਿਆ ਨਹੀਂ। ਗੁਪਤਾ ਜੀ ਜਿਹੜੇ ਨੇ ਉਹ ਬਾਹਰ ਚਲੇ ਗਏ ਸਿੰਗਾਪੁਰ, ਉਹਨਾਂ ਨੂੰ ਆਈਫੋਨ ਵਗੈਰਾ ਵਾਸਤੇ, ਆਈਫੋਨ 15 ਦਾ ਕੁਛ ਪਤਾ ਕਰਨਾ ਸੀ, ਅਤੇ ਉਹ ਬਾਹਰ ਚਲੇ ਗਏ ਸੀਗੇ, ਠੀਕ ਹੈ ਜੀ। ਔਰ ਮੈਂ ਜਦੋਂ ਇੱਥੇ ਉਤਰਿਆ ਥਕਾਨ ਬੜੀ ਹੋ ਗਈ ਸੀਗੀ, ਰਾਤ ਦੇ ਨੀਂਦ ਰਹੇ ਸੀਗੇ। ਮੈਂ ਮੌਲ ਇੱਥੇ ਆ ਗਿਆ ਪਿਓਰਟੀ ਪਾਸ, ਦੁਬਾਰਾ ਮੈਂ ਇੱਥੋਂ ਅਵੇਲ ਕੀਤਾ ਆਪਣਾ, ਔਰ ਅੰਦਰ ਆ ਗਿਆ ਮੈਂ। ਤਕਰੀਬਨ 10-12 ਘੰਟੇ ਦਾ ਇੱਥੇ ਹੀ ਹੈਗਾ, ਅਤੇ ਆਰਾਮ ਨਾਲ ਸੁੱਤੇ, ਆਰਾਮ ਨਾਲ ਖਾਧਾ ਪੀਤਾ, ਵਾਸ਼ਰੂਮ ਵਗੈਰਾ ਹੋ ਕੇ ਆਏ। ਇਹਦਾ ਫਾਇਦਾ ਹੈ ਕਿ ਤੁਸੀਂ ਅਗਰ ਏਅਰਪੋਰਟ 'ਤੇ ਇਕੱਲੇ ਸੁੱਤੇ ਹੋਏ ਹੋ, ਜਾਂ ਫਿਰ ਤੁਹਾਡੇ ਸਮਾਨ ਦੀ ਦਿੱਕਤ ਹੋ ਸਕਦੀ ਹੈ, ਜਾਂ ਫਿਰ ਕੋਈ ਚੀਜ਼ ਦੀ ਦਿੱਕਤ ਹੋ ਸਕਦੀ, ਇੱਥੇ ਕਿਸੇ ਚੀਜ਼ ਦੀ ਕੋਈ ਦਿੱਕਤ ਨਹੀਂ ਹੈਗੀ ਦੋਸਤੋ। ਆਰਾਮ ਨਾਲ ਤੁਸੀਂ ਜਿਹੜਾ ਆਪਣਾ ਸਮਾਨ ਵਗੈਰਾ ਰੱਖ ਕੇ ਵੀ ਰੋਟੀ ਪਾਣੀ ਲੈਣ ਜਾ ਸਕਦੇ ਹੋ, ਖਾ ਸਕਦੇ ਹੋ, ਵਾਸ਼ਰੂਮ ਜਾ ਸਕਦੇ ਹੋ, ਮਸਾਜ ਕਰਾ ਸਕਦੇ ਹੋ, ਠੀਕ ਹੈ ਜੀ। ਦੋਸਤੋ ਲਾਂਚ 'ਚੋਂ ਬਾਹਰ ਆ ਗਿਆ, ਔਰ ਟਾਈਮ ਹੋ ਗਿਆ 1 ਵਜੇ ਦਾ, ਔਰ ਮੈਂ ਜਾ ਰਿਹਾ ਹਾਂ ਆਪਣੇ ਗੇਟ ਵੱਲ, B2 ਵੱਲ, ਔਰ ਫਿਰ ਜਿਹੜਾ ਫਲਾਈ ਕਰਕੇ ਅਸੀਂ ਪਹੁੰਚਾਂਗੇ ਦਿੱਲੀ, ਠੀਕ ਹੈ ਜੀ। ਅਤੇ ਮਿਲਦੇ ਹਾਂ ਤੁਹਾਨੂੰ ਫਿਰ ਅੱਗੇ ਜਾ ਕੇ। ਮੈਂ ਤਾਂ ਦਿਖਾ ਦਿੰਦਾ ਤੁਹਾਨੂੰ ਇੱਕ ਵਾਰੀ, ਇਹ ਦੇਖੋ ਇਹ ਲਾਂਚ ਨਜ਼ਰ ਆ ਰਹੇ ਨੇ। ਅਗਰ ਤੁਸੀਂ ਇੱਧਰ ਆਓਗੇ, ਅਗਰ ਤੁਹਾਨੂੰ ਇਹ ਲਾਂਚ ਲੱਭਣਾ ਹੋਏ, ਤਾਂ ਇਹ ਬੋਰਡ ਹੈਗਾ C2 ਦੇ ਲਾਗੇ, ਔਰ ਇਹ ਲਾਂਚ ਹੈਗੇ ਨੇ, ਦੇਖੋ 3 ਲਾਂਚ ਹੈਗੇ ਨੇ, ਜਿਹਦੇ 'ਚ ਆਪਣਾ ਜਿਹੜਾ ਪਿਓਰਟੀ ਪਾਸ ਹੈ ਉਹ ਸੈੱਟ ਪ੍ਰੀਮੀਅਮ ਲਾਂਚ ਦੇ ਵਿੱਚ ਜਿਹੜਾ ਹੈਗਾ ਦੋਸਤੋ ਚੱਲਦਾ ਹੈਗਾ। ਲਓ ਜੀ, ਲਓ ਜੀ, ਚਲੀਏ ਘਰ ਵਾਪਸੀ। ਕਿਉਂ ਗੁਪਤਾ ਜੀ, ਚਲੇ ਵਾਪਸੀ? ਵਾਪਸੀ ਨਹੀਂ ਹੋ ਜਾਤੇ ਯਹਾਂ ਪੇ, ਤੁਸੀਂ ਬੈਠ ਜਾਣਾ ਸੋ ਗਏ ਥੇ, ਨਹੀਂ ਕਿ ਉਹ ਫਾਦੀ 2 ਵਜੇ ਉਸਨੇ ਕਾਸ ਤੋਂ ਹੋ ਜਾਤਾ ਕੰਮ ਪੈ ਜਿੰਦਗੀ ਪਹਿਲੀ ਵਾਰ। ਮੈਂ ਕਹੂੰ ਕਹਾਂ ਚਲੇ ਗਏ ਸਰ, ਮੈਂ ਕਿਹਾ ਮੇਰੀ ਫਲਾਈਟ ਉਠਾਇਆ, ਮੈਂ ਪੁੱਛੀ ਬੋਲਾ ਫਸਟ ਕਲਾਸ ਬਸ, ਮੈਂ ਬੋਲਾ ਕਿ ਮੇਰੀ ਫਲਾਈਟ ਉਸ ਸਮੇਂ ਨਹੀਂ ਆਇਆ ਬੋਲਾ ਵੀ ਮੈਂ ਹੋ ਗਿਆ ਤਾਂ ਪੀੜ ਲੱਗੀ ਹੋਈ ਯਾਰ। ਇਸ ਕਰਕੇ ਸਭ ਤੋਂ ਆਖਰੀ 'ਚ ਮੈਂ ਆਇਆ ਸੀਗਾ ਕਿ ਭੀੜ ਨਾ ਮਿਲੇ। ਹਜੇ ਵੀ ਦੇਖੋ ਅੰਦਰ ਭੀੜ ਹੈਗੀ, ਇੱਧਰੋਂ ਖਾਲੀ ਹੋ ਗਿਆ, ਹਜੇ ਵੀ 2-3 ਲੋਕ ਆ ਰਹੇ ਨੇ। ਸੁਬਹ 'ਚ ਬੋਰਡਿੰਗ ਕਰਨ ਚੱਲੇ ਹਾਂ, ਹੁਣ ਤੁਹਾਨੂੰ ਮਿਲਾਂਗੇ ਦਿੱਲੀ, ਔਰ ਇਸ ਵੀਡੀਓ ਨੂੰ ਕਰਾਂਗੇ ਐਂਡ, ਔਰ ਇਸ ਟ੍ਰਿਪ ਨੂੰ ਕਰਾਂਗੇ ਐਂਡ। ਉਮੀਦ ਕਰਾਂਗਾ ਵੀਡੀਓ ਔਰ ਟ੍ਰਿਪ ਤੁਹਾਨੂੰ ਚੰਗਾ ਲੱਗਾ ਹੋਏਗਾ, ਠੀਕ ਹੈ ਜੀ। ਲਓ ਜੀ, ਇੱਕ ਵਾਰੀ ਫਿਰ ਸਵਾਗਤ ਹੈ ਤੁਹਾਡਾ ਦੁਨੀਆ ਦੀ ਸਭ ਤੋਂ ਅੱਛੀ ਏਅਰਲਾਈਨਸ ਸਿੰਗਾਪੁਰ ਏਅਰਲਾਈਨ ਦੇ ਵਿੱਚ ਪਹੁੰਚ ਗਏ ਹਾਂ। Using your device, it must be held in your hand or placed in the seat pocket in front of you. If your device drops into the gap between the seats, refrain from adjusting the seat and ask the cabin crew for assistance. We remind you that this is a non-smoking flight. Smoking, including the charging and use of e-cigarettes, is prohibited throughout the aircraft. ਹਾਂਜੀ ਦੋਸਤੋ, ਵੈਲਕਮ ਟੂ ਇੰਡੀਆ। ਆ ਗਏ, ਪਹੁੰਚ ਗਏ, ਨਵੀਂ ਦਿੱਲੀ ਉਤਰ ਗਏ ਹਾਂ ਦੋਸਤੋ। ਸਾਡਾ ਸਫ਼ਰ ਜਿਹੜਾ ਹੈ ਬਹੁਤ ਵਧੀਆ ਰਿਹਾ, ਸਾਡਾ ਟ੍ਰਿਪ ਵੀ ਬਹੁਤ ਵਧੀਆ ਰਿਹਾ, ਇੱਕਦਮ ਫਸਟ ਕਲਾਸ। ਗੁਪਤਾ ਜੀ ਕਿਵੇਂ ਲੱਗਾ? ਬਹੁਤ ਬੜੀ ਅੱਛੀ ਹੈ,
और सिंगापुर भी घूम लिए, फिलीपींस भी घूम लिए, कई शहर घूम लिए फिलीपींस के, कई आइलैंड घूम लिए, मज़ा। दो देश और एक देश के घट्टो घट में खाना, चार या पाँच जगह तो अभी गए हैं ना। सो सारी चीज़ा तो अपने शेयर की थी। चलो हम बाहर निकलते पे, बैग ही लेना है, इमीग्रेशन कराना है, फिर उस तो बाद तुम दसने। लो जी इमीग्रेशन चैक, हम असी आ गए हैं ड्यूटी फ्री के। चेक कराना कहाँ है सर? क्या बात है, इमीग्रेशन चेक 25 तारीख मॉर्निंग। चलो सर सारा कुछ हो गया जी, हम बैगेज चकना है और वापसी घर न। हाँ जी दोस्तों, एयरपोर्ट को आ गया, बाहर लगेज वगैरह ले लिया, सारा कुछ हो गया और इस सीरीज़ का भी एंड और इस वीडियो का भी एंड ऐसे जगह पे दिल्ली एयरपोर्ट पे आके हो रहा है दोस्तों। चलो कर रहे बाय बाय सबको। ओके जी बाय बाय, मिलेंगे बहुत जल्दी। तो नेक्स्ट सीरीज़ बहुत किसी नए देश किसी नई जगह पे बहुत जल्दी जोड़ा है, वो कितने जाना मैं तुम्हें वो भी दसागा। सो मिलने फिर नेक्स्ट वीडियो के, रब रखा शब्बा खैर, सत श्री अकाल जी।